ਚੰਡੀਗੜ੍ਹ ਦੇ ਨਾਲ ਨਾਲ ਟਰਾਈ ਸਿਟੀ ਦੇ ਵਿਚ ਵੀ ਸਟੇ ਡੌਗਸ ਜਿਹੜੇ ਆਵਾਰਾ ਕੁੱਤੇ ਉਹਨਾਂ ਦਾ ਆਤੰਕ ਜ਼ਰੂਰ ਵੇਖਣ ਨੂੰ ਮਿਲ ਰਿਹਾ। ਇਸ ਵਾਰੀ ਚੰਡੀਗੜ੍ਹ ਦੇ ਮਨੀ ਮਾਜਰਾ ਦੇ ਵਿਚ ਇੱਕ ਸੈਕਿੰਡ ਕਲਾਸ ਦੀ ਜਸਮੀਤ ਕੌਰ ਅਚਾਨਕ ਸਟੇ ਡੌਗਸ ਲੜ ਰਹੇ ਸੀਗੇ ਇਸੇ ਥਾਂ ਤੇ ਜਿੱਥੇ ਅਸੀਂ ਬੈਠੇ ਹਾਂ, ਔਰ ਅਚਾਨਕ ਉਹ ਡਰ ਕੇ ਸਾਇਲੈਂਟ ਅਟੈਕ ਹੋਇਆ ਜਿਸ ਕਰਕੇ ਉਹਨਾਂ ਦੀ ਮੌਤ ਹੋ ਗਈ। ਪੂਰਾ ਪਰਿਵਾਰ ਸਾਡੇ ਨਾਲ ਨੇ, ਕਿਉਂਕਿ ਅਚਾਨਕ ਇਸ ਤਰ੍ਹਾਂ ਦੀ ਚੀਜ਼ ਹੋਈ ਹੈ, ਜ਼ਰੂਰ ਸਹਿਮ ਦਾ ਮਾਹੌਲ ਜਾਂ ਅਚਾਨਕ ਇਸ ਤਰ੍ਹਾਂ ਦੀ ਚੀਜ਼ ਹੋ ਜਾਣਾ ਜ਼ਰੂਰ ਇੱਕ ਇੱਕਦਮ ਜਿਹੜਾ ਹੈਗਾ ਉਹ ਹੁੰਦਾ ਹੈ। ਪਰਿਵਾਰ ਸਾਡੇ ਨਾਲ ਨੇ, ਉਹਨਾਂ ਦੇ ਫਾਦਰ ਸਾਹਿਬ ਸਾਡੇ ਨਾਲ ਨੇ। ਹਰਦੀਪ ਜੀ, ਇਹ ਪੂਰਾ ਜਦ ਮਾਮਲਾ ਹੋਇਆ ਕਿੰਨੇ ਕੁ ਵਜੇ ਦੀ ਗੱਲ ਹੈ ਤੇ ਹੋਇਆ ਕੀ ਸੀ? ਇਹ ਕਰੀਬਨ 2-2:30 ਵਜੇ ਦਾ ਟਾਈਮ ਹੈ, ਜਦੋਂ ਕਿ 12 ਵਜੇ ਪੇਪਰ ਦੇ ਕੇ ਆਉਂਦੀ ਹੈ, ਰੋਟੀ ਪਾਣੀ ਖਾਂਦੀ ਹੈ ਤਾਂ ਅਤੇ ਦੁਪਹਿਰ ਨੂੰ ਧੁੱਪੇ ਸਾਰੇ ਹਰ ਰੋਜ਼ ਬੈਠਦੇ ਇੱਥੇ, ਉੱਦਣ ਵੀ ਇਸ ਆਰਾਮ ਨਾਲ ਬੈਠੇ ਹਾਂ, ਸਾਰੇ ਧੁੱਪ ਸੇਕਦੇ ਸੀਗੇ। ਅਚਾਨਕ ਇੱਧਰੋਂ 2-3 ਕੁੱਤੇ ਆਏ ਲੜਦੇ ਲੜਦੇ, 3 ਜੇ ਕੁੱਤੇ ਸੀਗੇ ਤੇ ਲੜਦੇ ਲੜਦੇ ਉਹਦੇ ਪੈਰਾਂ ਜੇ ਕੋਲ ਜੀ ਨੂੰ ਇੱਕਦਮ ਆ ਗਏ, ਬਸ ਉਹ ਆਉਣ ਨਾਲ ਇੱਕਦਮ ਝਟਕਾ ਜਿਹਾ ਖਾ ਗਈ ਵੀ ਉਹਦੇ ਨਾਲ ਅਟੈਕ ਜਿਹਾ ਆ ਗਿਆ। ਫਿਰ ਹੋਸਪਿਟਲ ਲੈ ਕੇ ਗਏ ਵੀ ਉਹਨਾਂ ਨੇ ਬਾਅਦ ਚ ਦੱਸਿਆ ਵੀ ਇਹਨੂੰ ਅਟੈਕ ਆਇਆ। ਗਲੀ ਚ ਵੀ ਇਧਰ ਪਰਲੀ ਸਾਈਡ ਵੀ 7-8 ਕੁੱਤੇ ਨੇ, ਇਹਦੇ ਕੁੜੀ ਹੈ ਜਿਹੜੀ, ਇਹਨਾਂ ਦੇ ਇਹਦੇ ਵੀ ਕੱਟੇ ਨੇ ਕੁੱਤਾ, ਹੁਣੇ ਪਿੱਛੇ ਕੱਟਿਆ ਇਹਨੂੰ ਵੀ। ਪਹਿਲਾਂ ਵੀ ਇਸ ਤਰ੍ਹਾਂ ਦੇ? ਹਾਂਜੀ, ਬਹੁਤ ਜਿਆਦਾ ਹੋ ਚੁੱਕੇ ਨੇ ਜੀ ਇੱਥੇ। ਇਹ ਤੁਹਾਡੇ ਆਪਕੇ ਬੱਚੇ ਕੋ ਵੀ? ਹਾਂਜੀ, ਆਪ ਕੱਟਾ ਹੋਇਆ। ਸੁਬਹ ਮੈਂ ਨਹਾ ਧੋ ਕੇ ਯਹਾਂ ਪੇ ਖੇਲ ਰਹੀ ਥੀ, ਫਿਰ ਕੱਟ ਦਿਆ, ਪਤਾ ਨੀ ਮੈਂ ਤਾਂ ਕੰਮ ਮੇ ਲੱਗੀ ਥੀ, ਪਤਾ ਨੀ ਲੱਗਾ ਫਿਰ ਬਾਅਦ। ਹਾਂਜੀ ਹਾਂਜੀ, ਯਹਾਂ ਪੇ ਯਹਾਂ ਪੇ ਲਗਾ। ਹਾਂਜੀ ਹਾਂਜੀ, ਪਤਾ ਨੀ ਕੁੱਤਾ ਗਈ ਫਿਰ ਰਾਤ ਰਾਤ ਬਹੁਤ ਸਾਰੇ ਕੁੱਤੇ ਆ ਜਾਂਦੀ ਯਹਾਂ ਪੇ। ਹਾਂਜੀ, ਅਗਲੇ ਦਿਨ ਫਿਰ ਉਹੀ ਕੁੱਤਾ 10-15 ਦਿਨ ਬਾਅਦ ਉਹੀ ਫਿਰ ਦੁਬਾਰਾ ਇੱਥੇ ਘੁੰਮਦਾ ਨਜ਼ਰ ਆਉਂਦਾ। ਪੋਪੂਲੇਸ਼ਨ ਏਰੀਆ ਤੁਹਾਡਾ? ਪੋਪੂਲੇਟਿਡ ਏਰੀਆ, ਕਾਫੀ ਲੋਕ ਇੱਥੇ ਕਈ ਵਾਰ ਲੈ ਗਏ ਨੇ ਜੀ, ਜਿਵੇਂ ਕੁੱਤੇ ਇੱਥੇ ਲੇਟੇ ਹੋਏ ਨੇ ਤੁਸੀਂ ਦੇਖ ਰਹੇ ਹੋ ਧੁੱਪ ਚ, ਇਹਨਾਂ ਨੂੰ ਕਈ ਵਾਰ ਲੈ ਗਏ ਨੇ ਫੜ ਕੇ ਕੰਪਲੇਂਟ ਪਾਉਣ ਦੇ ਬਾਵਜੂਦ, ਫਿਰ ਮਾਰਚ 2-4 ਦਿਨ ਬਾਅਦ 5 ਦਿਨ ਬਾਅਦ ਫਿਰ ਇੱਥੇ ਨਜ਼ਰ ਆਉਂਦੇ ਨੇ, ਪਤਾ ਨੀ ਇੱਥੇ ਦੁਬਾਰਾ ਫੇਰ ਹੀ ਛੱਡ ਜਾਂਦੇ ਨੇ ਇੱਥੇ। ਜਦੋਂ ਚੈੱਕ ਕਰਿਆ ਤਾਂ ਉਹਦੀ ਪਲਸ ਨਹੀਂ ਸੀ ਐਟ ਦੀ ਸਪੋਟ, ਉਹ ਡੈਡ। ਉਸ ਤੋਂ ਬਾਅਦ ਮੈਂ CPR ਵਗੈਰਾ ਕੀਤਾ 5-7 ਮਿੰਟ ਜਿੰਨੀ ਮੈਂ ਕੋਸ਼ਿਸ਼ ਕਰ ਸਕਿਆ ਜੋ ਡਾਕਟਰਾਂ ਨੇ ਕਰਨਾ ਸੀਗਾ। ਉਸ ਤੋਂ ਬਾਅਦ ਮੈਂ ਹੋਸਪਿਟਲ ਲੈ ਗਿਆ, ਹੋਸਪਿਟਲ ਉਹਨਾਂ ਨੇ ਮਤਲਬ ਜਾਂਦੇ ਹੀ ਮੈਨੂੰ ਤਾਂ ਕਨਫਰਮ ਕਰਤਾ ਸੀਗਾ ਕਿ ਇਹਦੇ ਚ ਕੁਛ ਨਹੀਂ ਹੈ, ਪਰ ਉਹਦੀ ਮਦਰ ਦੀ ਹਾਲਤ ਇੰਨੀ ਖਰਾਬ ਸੀ ਕਿ ਮੈਂ ਦੱਸ ਵੀ ਨਹੀਂ ਸਕਦਾ ਕਿ ਇਹ ਇੱਕਦਮ ਡੈਡ ਹੋ ਗਈ। ਫਿਰ ਹੌਲੀ ਹੌਲੀ ਕਰਕੇ 10-15 ਮਿੰਟ ਚ ਫਿਰ ਉਹਦੀ ਮੰਮੀ ਦੇ ਸਾਹਮਣੇ ਮੈਂ ਆਕਸੀਜਨ ਲਗਵਾਈ, ਤਾਂ ਡਾਕਟਰਾਂ ਨੂੰ ਕਿਹਾ ਕਿ ਤੁਸੀਂ ਇਹਨਾਂ ਨੂੰ ਰਿਲਾਈਜ਼ ਕਰਾਓ ਕਿ ਮੈਂ ਤਾਂ ਇੱਕਦਮ ਕਹਿ ਵੀ ਨਹੀਂ ਸਕਦਾ ਇਹਨਾਂ ਨੂੰ ਕਿ ਏਦਾਂ ਇੱਕਦਮ ਡੈਥ ਹੋ ਗਈ। ਫਿਰ ਹੌਲੀ ਹੌਲੀ ਕਰਕੇ ਇਹਨੂੰ ਰਿਲਾਈਜ਼ ਕਰਵਾਇਆ ਇਹਨਾਂ ਨੂੰ, ਤਾਂ ਅਸੀਂ ਬੇਟੇ ਨੂੰ ਲੈ ਕੇ ਆਏ ਘਰ। ਹਰਦੀਪ ਜੀ, ਇਹ ਤੁਹਾਡਾ ਛੋਟਾ ਬੇਟਾ? ਹਾਂਜੀ। ਡਰ ਤਾਂ ਹੈਗਾ ਜੀ, ਦੇਖੋ ਇਹ ਪਾਰਕ ਹੈ ਜੀ, ਜੇ ਗੌਰਮੈਂਟ ਨੇ ਪਾਰਕ ਬਣਾਈ ਹੈ, ਜੇ ਪਾਰਕ ਕੁੱਤਿਆਂ ਵਾਸਤੇ ਹੀ ਬਣਾਈ ਹੈ ਤਾਂ ਫਿਰ ਆਮ ਬੰਦਿਆਂ ਵਾਸਤੇ ਤਾਂ ਬੰਦ ਕਰ ਦਿੱਤੀ ਜਾਵੇ ਨਾ। ਹੁਣ ਆਪਾਂ ਸ਼ਿਵਾਲੀ ਗਾਰਡਨ ਜਾਂਦੇ ਹਾਂ, ਉੱਥੇ ਵੀ ਦੇਖੋ ਆਵਾਰਾ ਕੁੱਤੇ ਨੇ, ਬੰਦਾ ਸੈਲ ਵੀ ਨੀ ਕਰ ਸਕਦਾ, ਉੱਥੇ ਵੀ ਇਹੀ ਹਾਲ ਹੈ, ਉੱਥੇ ਵੀ ਕੁੱਤਿਆਂ ਦਾ ਬਹੁਤ ਜ਼ਿਆਦਾ ਡਰ ਹੈ, ਉੱਥੇ ਵੀ ਕਈ ਕੰਪਲੇਂਟਾਂ ਹੋ ਚੁੱਕੀਆਂ ਨੇ। ਉਸ ਤੋਂ ਬਾਅਦ ਵੀ ਤੁਸੀਂ, ਤੁਹਾਡੇ ਪੂਰੇ ਇੰਸੀਡੈਂਟ ਤੋਂ ਬਾਅਦ ਕੋਈ ਆਇਆ ਐਮਸੀ ਦਾ ਕੋਈ? ਨਹੀਂ, ਕੋਈ ਨੀ ਆਇਆ ਜੀ, ਕੋਈ ਵੀ ਨੀ ਆਇਆ, ਐਸਾ ਕੁਛ ਵੀ ਨੀ, ਕੋਈ ਸਾਰ ਨੀ ਲੈਣ ਆਉਂਦਾ ਜੀ, ਬਸ ਵੈਸੇ ਹੀ ਆਉਂਦੇ ਨੇ, ਕੋਈ ਸਾਰ ਲੈਣ ਇੱਥੇ ਕੋਈ ਨਹੀਂ। ਕਿਹੜੀ ਕਲਾਸ ਚ ਪੜ੍ਹਦੇ ਸੀ? ਉਹ ਦੂਸਰੀ ਕਲਾਸ ਜੀ। ਕਿਹੜੇ ਸਕੂਲ? ਇਹ ਵਾਟਿਕਾ ਪਬਲਿਕ ਸਕੂਲ, ਸੈਕਟਰ 19।
ਤੇ ਕਾਫੀ ਮੰਦਭਾਗੀ ਹੈ ਕਿਉਂਕਿ ਜਿੱਦਾਂ ਹਰਦੇਵ ਜੀ ਨੇ ਦੱਸਿਆ ਉਹ ਜਿਹੜੇ ਲੈ ਕੇ ਗਏ ਸੀਗੇ ਕਿ ਅਚਾਨਕ ਕਿਉਂਕਿ ਅਚਾਨਕ ਲੜਦੇ ਲੜਦੇ ਜਿਹੜੇ ਸਟੇ ਡੌਗਸ ਨੇ ਉਹ ਉਹਦੇ ਪੈਰ ਤੇ ਆ ਗਏ, ਅਚਾਨਕ ਡਰ ਗਈ ਤੇ ਸਾਇਲੈਂਟ ਅਟੈਕ ਕਰਕੇ ਜਸਮੀਤ ਕੌਰ ਜੋ ਕਿ ਸੈਕਿੰਡ ਕਲਾਸ ਦੀ ਸਟੂਡੈਂਟ ਸੀ, ਕਰੀਬ 9 ਸਾਲ ਦੀ ਸੀਗੀ ਹਰਦੇਵ ਜੀ, ਉਹਦੀ ਮੌਤ ਹੋ ਚੁੱਕੀ ਹੈ। ਇਹ ਮਾਮਲੇ ਕਈ ਇਸ ਤਰ੍ਹਾਂ ਦੇ ਆ ਰਹੇ ਟ੍ਰਾਈ ਸਿਟੀ ਦੇ ਵਿੱਚ, ਹਾਲਾਂਕਿ ਅਧਿਕਾਰੀ ਜ਼ਰੂਰ ਕਹਿੰਦੇ ਆ ਕਿ ਅਸੀਂ ਕਾਫੀ ਕੁਝ ਕਰ ਰਹੇ ਹਾਂ, ਅਸੀਂ ਟੀਮਾਂ ਬਣਾ ਰਹੇ ਹਾਂ, ਅਸੀਂ ਸਟੈਲਾਈਜੇਸ਼ਨ ਕਰ ਰਹੇ ਹਾਂ, ਅਸੀਂ ਬੜਾਵਾ ਦੇ ਰਹੇ ਹਾਂ ਜਿੱਦਾਂ ਮੋਬਾਈਲ ਵੈਨ ਨੂੰ ਲੈ ਕੇ ਜਾਂ ਫਿਰ ਲੌਜ ਬਣਾ ਰਹੇ, ਲੇਕਿਨ ਲੋਕਾਂ 'ਚ ਜ਼ਰੂਰ ਇਹ ਇਤਰਾਜ਼ ਹੈ ਕਿ ਆਖਿਰ ਗਰਾਊਂਡ ਜ਼ੀਰੋ ਤੇ ਅਸੀਂ ਗੱਲ ਕਰ ਲਈਏ, ਗਰਾਊਂਡ ਜ਼ੀਰੋ ਤੇ ਕੀ ਹਾਲਾਤ ਨੇ, ਕਿਉਂਕਿ ਗਰਾਊਂਡ ਜ਼ੀਰੋ ਦੇ ਹਾਲਾਤ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਲੋਕਾਂ 'ਚ ਡਰ ਹੈ, ਕਿਸ ਤਰ੍ਹਾਂ ਲੋਕਾਂ 'ਚ ਇੱਕ ਸਹਿਮ ਹੈ ਕਿ ਇੱਕ ਛੋਟੇ ਬੱਚੇ ਜਿਹੜੇ ਕਿ ਜੇ ਗਰਾਊਂਡ ਤੇ ਵੀ ਨਹੀਂ ਖੇਡ ਸਕਦੇ, ਘਰ ਤੋਂ ਬਾਹਰ ਵੀ ਨਹੀਂ ਨਿਕਲ ਸਕਦੇ। ਖਰੜ ਦਾ ਅਸੀਂ ਮਾਮਲਾ ਦੇਖਿਆ, ਜ਼ੀਰਕਪੁਰ 'ਚ ਇੱਕ 4 ਸਾਲ ਦੇ ਬੱਚੇ ਦਾ ਪ੍ਰਾਈਵੇਟ ਪਾਰਟ ਜਿਹੜਾ ਹੈਗਾ ਉਹ ਨੋਚਦਾਲਾ, ਉਹ ਵੀ PGIG ਪਿਆ ਹੈ। ਖਰੜ ਤੇ ਪਿਟਬੁਲ ਦੀ ਅਸੀਂ ਗੱਲ ਕਰ ਲਈਏ, ਚੰਡੀਗੜ੍ਹ ਦੇ ਸੈਕਟਰ 38 ਦੀ CCTV ਸਾਹਮਣੇ ਆਈ, ਇਹ ਕਈ ਇਸ ਤਰ੍ਹਾਂ ਦੇ ਲਗਾਤਾਰ ਮਾਮਲੇ ਸਾਹਮਣੇ ਆਉਣ ਕਰਕੇ ਲੋਕਾਂ 'ਚ ਡਰ ਦਾ ਮਾਹੌਲ ਜ਼ਰੂਰ ਬਣਿਆ ਹੋਇਆ ਤੇ ਇਹ ਹਾਲਾਂਕਿ ਪ੍ਰਸ਼ਾਸਨਿਕ ਅਧਿਕਾਰੀ ਨਗਰ ਨਿਗਮ ਸਾਫ਼ ਤੌਰ ਤੇ ਕਹਿੰਦਾ ਨਜ਼ਰ ਆ ਰਿਹਾ ਕਿ ਅਸੀਂ ਲੌਸ 'ਚ ਇਨਵੈਂਟਮੈਂਟ ਕਰ ਰਹੇ ਹਾਂ, ਲੌਸ 'ਚ ਕਾਫ਼ੀ ਬਦਲਾਵ ਕੀਤਾ ਜਾ ਰਿਹਾ ਜਾਂ ਫਿਰ ਪੈਨਲਟੀ ਦੀ ਆਪਸ਼ਨਸ ਰੱਖ ਰਹੇ ਹਾਂ, ਵਾਇਓਲੇਸ਼ਨ ਜਿਹੜਾ ਕਰਦਾ ਜਾਂ ਫਿਰ ਫੀਡਿੰਗ ਕੈਚਿੰਗ ਸਿਸਟਮ ਨੂੰ ਜਿਹੜਾ ਹੈਗਾ ਉਹ ਵਧਾਇਆ ਜਾ ਰਿਹਾ, ਲੇਕਿਨ ਕਿੱਥੇ ਹੈ ਗਰਾਊਂਡ ਜ਼ੀਰੋ ਤੇ ਕਿੱਥੇ? ਇਹ ਬਹੁਤ ਵੱਡਾ ਸਵਾਲ ਹੈ ਜਿਸ ਨੂੰ ਲੈ ਕੇ ਲਗਾਤਾਰ ਲੋਕਾਂ 'ਚ ਜਿਹੜਾ ਹੈਗਾ ਰੋਸ ਜ਼ਰੂਰ ਵੇਖਣ ਨੂੰ ਮਿਲ ਰਿਹਾ। ਚੰਡੀਗੜ੍ਹ ਤੋਂ ਕੈਮਰਾਮੈਨ ਸੰਦੀਪ ਕੁਮਾਰ ਨਾਲ ਮਨੋਜ ਰਾਠੀ, ਨਿਊਜ਼ 18 ਪੰਜਾਬ।